ਜਿਹੜੇ ਪ੍ਰੂਫ ਨਿਕਲੇ ਨੇ ਉਹਦੇ ਵਿੱਚ ਇਹ ਵੀ ਆਇਆ ਸੀਗਾ ਵੀ ਵੀਰ ਦੀ ਜਿਹੜੀ ਜੀਪੀਐਸ ਐਵਰੀ ਟਾਈਮ ਆਨ ਰਹਿੰਦੀ ਸੀਗੀ ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਸਰਕਾਰ ਨੇ ਜਿਹੜਾ ਗਲਗੁੱਠਾ ਦਿੱਤਾ ਗਿਆ ਸਟੇਟ ਦੇਖਿਆ ਜਾਖਾ ਪਾਊਗਾ ਉਹਨੂੰ ਮਾਰ ਦਿੱਤਾ ਜਾਣਾ ਦੀਪ ਬਾਈ ਨੂੰ ਹੁਣ ਮਾਰਤਾ 2 ਸਾਲ ਹੋਰ ਕੱਢ ਲੈਂਦਾ ਹੁਣ ਆਹੀ ਕੁਛ ਸੀ 2 ਕੱਢ ਲੈਂਦਾ 4 ਕੱਢ ਲੈਂਦਾ ਸਾਡੀ ਕੌਮ ਜਿਉਂਦੇ ਬੰਦੇ ਨੂੰ ਨਹੀਂ ਪਛਾਣਦੀ ਅਸੀਂ ਤਾਂ ਬਾਅਦ ਚੋਂ ਕਦਰ ਪਾਉਂਦੇ ਆ ਇਹ ਜਿਹੜੀ ਦਿੱਲੀ ਆ ਨਾ ਅਸੀਂ ਕਹਿੰਦੇ ਦਿੱਲੀ ਆ ਤੇਰੇ ਕੰਮ ਨਕੰਮੇ ਫੇਰ ਕਹਿੰਗੇ ਖਾੜ ਕੋਈ ਜੰਮੇ ਜਿਹੜੀ ਸਿੱਖਾਂ ਦੀ ਵਰਦੀ ਆ ਨਾ ਵਰਦੀ ਪਾ ਕੇ ਇਹ ਕੰਮ ਨਹੀਂ ਹੋਇਆ ਹੈਗਾ ਉਹ ਕਿੱਥੋਂ ਰਾਜ ਦੁਆਰਾ ਛੱਡ ਕੇ ਕਿੱਥੋਂ ਆਇਆ ਦੇਸ਼ ਦੀ ਸੇਵਾ ਖਾਤਰ ਪਰ ਜੇ ਜਿਉਂਦੇ ਇੰਨਾ ਇਕੱਠ ਹੋਣ ਦਾ ਅੱਜ ਇਹ ਹਾਲਤ ਨਹੀਂ ਹੋਣੀ ਤੀ ਜਿਉਂਦੇ ਲੋਕ ਗਦਾਰ ਦਾ ਸਰਟੀਫਿਕੇਟ ਦਿੰਦੇ ਨੇ ਨਾ ਖਦਮਾ ਉਹ ਬਿਆਨ ਨਹੀਂ ਕਰ ਸਕਦੇ ਹੁਣ ਜਿਹਨੂੰ ਵੀ ਪੁੱਛਦੇ ਨਾ ਜਿਹਦੇ ਨਾਲ ਬੰਦੇ ਨਾਲ ਵੀ ਗੱਲ ਕਰਦੇ ਹਾਂ ਅਸੀਂ ਵੀ ਬਾਈ ਯਾਰ ਆਹ ਹੋਇਆ ਉਹ ਹਰੇਕ ਹੀ ਗੱਲ ਕਹਿੰਦਾ ਕਹਿੰਦਾ ਯਾਰ ਐਂ ਮਹਿਸੂਸ ਹੁੰਦਾ ਅੰਦਰੋਂ ਕਹਿੰਦਾ ਕੋਈ ਚੀਜ਼ ਕੱਢ ਕੇ ਲੈ ਗਿਆ ਅੱਜ ਤੱਕ ਸਾਡੇ ਨਾਲ ਹੁਣ ਰਿਸ਼ਤੇਦਾਰੀਆਂ 'ਚ ਜਾਂ ਮਰਗਤਾਂ ਹੁੰਦੇ ਰਹੇ ਨੇ ਪਰ ਆਹ ਚੀਜ਼ ਨਹੀਂ ਕਦੇ ਮਹਿਸੂਸ ਹੋਈ ਜਿਹੜੀ ਹੁਣ ਹੋ ਰਹੀ ਹੈ ਇੱਥੇ ਬਾਈ ਅਮਰਦੀਪ ਗਿੱਲ ਨੇ ਨਾ ਇੱਕ ਸਟੇਟਸ ਪਾਇਆ ਸੀ ਫੋਨ ਆਇਆ ਸੀ ਉਹਨਾਂ ਨੂੰ ਕਿਸੇ ਦਾ ਉਹ ਕਹਿੰਦਾ ਬਾਈ ਮੇਰੇ ਕਹਿੰਦਾ ਬੱਚਾ ਹੈ ਮੈਂ ਦਾਤ ਮੰਗਦਾ ਕਹਿੰਦਾ ਵੀ ਚਾਹੇ ਉਹਦੀ ਉਮਰ ਕਹਿੰਦਾ ਦੀਪ ਸਿੰਘ ਨਾਲੋਂ ਆਪਣਾ 5-7 ਸਾਲ ਘੱਟੇ ਹੋਵੇ ਪਰ ਉਹਦੀ ਸੋਚ ਦਾ ਮਿਆਰ ਹੈ ਨਾ ਵੀ ਉਹ ਉਹਦੇ ਵਰਗਾ ਹੋਵੇ ਹੈ ਨਾ ਹੁਣ ਦੀਪ ਤਾਂ ਹੁਣ ਕੌਮ 'ਚ ਇੱਕ ਇਹੋ ਜਿਹਾ ਬੰਦਾ ਸੀ ਜਿਹੜਾ ਸਟੇਟ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਸੀ ਜ਼ੁਰਤ ਨਾਲ ਗੱਲ ਕਰਦਾ ਸੀ ਲੋਕ ਤਾਂ ਦੱਬ ਘੁੱਟ ਕੇ ਗੱਲ ਕਰਦੇ ਹੁਣ ਜਦੋਂ ਅਸੀਂ ਪੜ੍ਹਦੇ ਰਹੇ ਹਾਂ 10ਵੀਂ ਤੱਕ ਅਸੀਂ ਨਹੀਂ ਕਦੇ ਨਾਮ ਸੁਣਿਆ ਕੋਈ ਨਾ ਜੇ ਕਹਿੰਦਾ ਪਿੰਡਾਂ ਨਾਲ ਬਾਈ ਨਾਮ ਨਾ ਲਓ ਆ ਹੋਜੂ ਫੋਟੋ ਨਾ ਲਾਓ ਆ ਹੋਜੂ ਹੈ ਨਾ ਡਰਾਉਂਦੇ ਰਹੇ ਹਾਂ ਧਮਕਾਉਂਦੇ ਰਹੇ ਹਾਂ ਇਹ ਇੱਕ ਬੰਦਾ ਆਇਆ ਸੀ ਕੌਮ ਕੋਲ ਜ਼ੁਰਤ ਵਾਲਾ ਜਿਹੜਾ ਕਹਿੰਦਾ ਸੀ ਮੈਂ ਗੱਲ ਕਰਦਾ ਕਹਿੰਦਾ ਕੌਮ ਦੀ ਪੰਥ ਦੀ ਗੱਲ ਕਰਦਾ ਇਹ ਸਭ ਨੂੰ ਚੁੱਭਦਾ ਸੀ ਜਿਹੜੇ ਇਹਨੂੰ ਗੱਦਾਰ ਦੱਸਦੇ ਸੀ ਕੁਦਰਤ ਕਹਿੰਦਾ ਇਨਸਾਫ ਆਪੇ ਕਰ ਜਾਂਦੀ ਆ ਇਹ ਤਾਂ ਕੌਮੀ ਯੋਧਾ ਸ਼ਹੀਦ ਹੋ ਗਿਆ ਅੱਜ ਇਹ ਤਾਂ ਅਮਰ ਹੋ ਗਿਆ ਰਹਿੰਦੀ ਦੁਨੀਆਂ ਤੱਕ ਇਹਦਾ ਨਾਂ ਰਹੂਗਾ ਜਿੰਨਾ ਪਿਆਰ ਇਹਨੂੰ ਮਿਲਿਆ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਮਿਲਣਾ ਤੇ ਜਿਹੜੇ ਇਹਨੂੰ ਗੱਦਾਰ ਕਹਿੰਦੇ ਸੀ ਤੁਸੀਂ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੁੰਦੀਆਂ ਦੇਖਿਓ ਉਹ ਕਹੇ ਨਹੀਂ ਮੈਂ ਸੱਚ ਬਰਾਬਰ ਤਾਂ ਆਪਣੇ ਝੂਠ ਬਰਾਬਰ ਪਾਪ ਜਾ ਕੇ ਹਿਰਦੇ ਸੱਚ ਹੈ ਤਾਂ ਕੇ ਹਿਰਦੇ ਆਪ ਸੱਚ ਚੁੱਕਦਾ ਕੋਈ ਮੈਂ ਆਪਣੇ ਦਿਲ ਦੀ ਗੱਲ ਕਹਾਂ ਜੋ ਅਸੀਂ ਹਾਲਾਤ ਦੇਖ ਚੁੱਕੇ ਹਾਂ ਨਾ ਪਿਛਲੇ ਇੱਕ ਸਾਲ 'ਚ ਇੱਕ ਸਾਲ ਅਸੀਂ ਪੂਰਾ ਕਿਸਾਨ ਅੰਦੋਲਨ 'ਚ ਜੂਝਦੇ ਰਹੇ ਹਾਂ ਬਹੁਤ ਦੁਨੀਆਂ ਨੂੰ ਮਿਲੇ ਹਾਂ ਜੀ ਅਲੱਗ ਅਲੱਗ ਸਟੇਟਾਂ 'ਚ ਜਾਂਦੇ ਰਹੇ ਹਾਂ ਅਸੀਂ ਕੋਈ ਹਰਿਆਣੇ ਦਾ ਕੋਈ ਸ਼ਹਿਰ ਨਹੀਂ ਦੱਸਿਆ ਯੂਪੀ ਨਹੀਂ ਛੱਡਿਆ ਅਸੀਂ ਆਪ ਜਾਂਦੇ ਰਹੇ ਹਾਂ ਸਵੇਰੇ ਨਿਕਲਦੇ ਸੀ ਰਾਤੀ ਪਤਾ ਨਹੀਂ ਕਿਹੜਾ ਟਾਈਮ ਹੁੰਦਾ ਸੀ ਵੜਨ ਦਾ ਪਰ ਅਸੀਂ ਕਹੀਏ ਕਿ ਸਾਡੇ ਪੰਜਾਬੀਆਂ ਦੀ ਗੈਰਤ ਅੱਜ ਮਰੀ ਹੋਈ ਹੈ ਜੀ ਅਕਾਲ ਤੁਸੀਂ ਜੁੜੇ ਹੋ ਸ਼ਬਦ ਚੈਨਲ ਦੇ ਨਾਲ ਮੈਂ ਹੇਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ ਇਸ ਵਕਤ ਅਸੀਂ ਸ਼ਹੀਦਾਂ ਦੀ ਧਰਤੀ 'ਤੇ ਮੌਜੂਦ ਹਾਂ ਸਭਾ ਦੇ ਦਿਨ ਵੀ ਨਿਕਲ ਕੇ ਗਏ ਸੀ ਉੱਥੇ ਵੀ ਜੇ ਗੱਲ ਕਰ ਲਾਂ ਸਭਾ ਦੇ ਦਿਨ ਦੀ ਸ਼ਹੀਦੀ ਦਿਹਾੜਿਆਂ ਦੀ ਤਾਂ ਇੰਨਾ ਹੀ ਜਿਹੜਾ ਸੀਗਾ ਰਸ਼ ਸੀਗਾ ਸੰਗਤਾਂ ਦਾ ਜਿਹੜਾ ਸੀਗਾ ਦੀਪ ਸਿੱਧੂ ਪਿੱਛੇ ਜੇ ਹੋਣੀ ਜਿਹੜਾ ਰੋਡ ਐਕਸੀਡੈਂਟ ਦੇ ਵਿੱਚ ਜਿਹੜਾ ਸਾਨੂੰ 7ਵੀਂ ਜਿਹੜਾ ਵਿਛੋੜਾ ਦੇ ਗਏ ਨੇ ਪਹੁੰਚੇ ਅੱਜ ਜਿਹੜਾ ਭੋਗ ਸੀਗਾ ਇੱਥੇ ਰੱਖਿਆ ਗਿਆ ਸੀਗਾ ਸਾਡੇ ਨਾਲ ਕੁਛ ਵੀਰ ਹੋਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਵੀਰ ਠੀਕ ਠਾਕ ਹੋ ਸਤਿ ਸ਼੍ਰੀ ਅਕਾਲ ਕੀ ਨਾਮ ਆ ਵੀਰ ਆਪਣਾ ਮੇਰਾ ਇੰਦਰਿੰਦਰ ਪਿੰਟਰ ਮਰਗਤਾਂ ਦੇ ਭੋਗ ਤੇ ਆਪਾਂ ਉਦਾਂ ਵੀ ਜਾਂਦੇ ਹਾਂ ਪਰ ਤੁਸੀਂ ਕੀ ਸੋਚ ਕੇ ਆਏ ਜਿਹੜਾ ਇੱਥੇ ਅੱਜ ਕੀ ਦਿਮਾਗ ਦੇ ਵਿੱਚ ਆਇਆ ਘਰੋਂ ਚੱਲਣ ਤੋਂ ਪਹਿਲਾਂ ਦੇਖੋ ਜੀ ਜਿੱਦਣ ਦਾ ਮਤਲਬ ਕਿ ਬਾਈ ਸਾਡੇ 'ਚ ਨਹੀਂ ਰਹੇ ਉਹ ਸਦਮਾ ਉਹ ਬਿਆਨ ਨਹੀਂ ਕਰ ਸਕਦੇ ਹੁਣ ਜਿਹਨੂੰ ਵੀ ਪੁੱਛਦੇ ਨਾ ਜਿਹਦੇ ਨਾਲ ਬੰਦੇ ਨਾਲ ਵੀ ਗੱਲ ਕਰਦੇ ਹਾਂ ਅਸੀਂ ਵੀ ਬਾਈ ਯਾਰ ਆਹ ਹੋਇਆ ਉਹ ਹਰੇਕ ਹੀ ਗੱਲ ਕਹਿੰਦਾ ਕਹਿੰਦਾ ਯਾਰ ਐਂ ਮਹਿਸੂਸ ਹੁੰਦਾ ਅੰਦਰੋਂ ਕਹਿੰਦਾ ਕੋਈ ਚੀਜ਼ ਕੱਢ ਕੇ ਲੈ ਗਿਆ ਅੱਜ ਤੱਕ ਸਾਡੇ ਨਾਲ ਹੁਣ ਰਿਸ਼ਤੇਦਾਰੀਆਂ 'ਚ ਜਾਂ ਮਰਗਤਾਂ ਹੁੰਦੇ ਰਹੇ ਨੇ ਪਰ ਆਹ ਚੀਜ਼ ਨਹੀਂ ਕਦੇ ਮਹਿਸੂਸ ਹੋਈ ਜਿਹੜੀ ਹੁਣ ਹੋ ਰਹੀ ਹੈ ਇੱਥੇ ਤਾਂ ਹੁਣ ਜਿਹੜਾ ਇੱਥੇ ਇਕੱਠ ਆਇਆ ਤੁਸੀਂ ਇੱਕ ਚੀਜ਼ ਦੇਖੀ ਹੋਣੀ ਨੋਟ ਕਰੀ ਹੋਣੀ ਇੱਥੇ ਮੈਂ ਇਹੋ ਜਿਹੇ ਲੋਕ ਵੀ ਦੇਖੇ ਨੇ ਜਿਹੜੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਏ ਨੇ ਉਹ ਇੱਕ ਤਰੀਕੇ ਨਾਲ ਗੋਦੀ 'ਚ ਲੈ ਕੇ ਆਏ ਨੇ ਬੱਚਿਆਂ ਨੂੰ ਉਹ ਦੀਪ ਸਿੱਧੂ ਵਰਗੀ ਗੁੜਤੀ ਦੇਣੀ ਚਾਹੁੰਦੇ ਨੇ ਆਪਣੇ ਬੱਚਿਆਂ ਨੂੰ ਬਾਈ ਅਮਰਦੀਪ ਗਿੱਲ ਨੇ ਨਾ ਇੱਕ ਸਟੇਟਸ ਪਾਇਆ ਸੀ ਫੋਨ ਆਇਆ ਸੀ ਉਹਨਾਂ ਨੂੰ ਕਿਸੇ ਦਾ ਉਹ ਕਹਿੰਦਾ ਬਾਈ ਮੇਰੇ ਕਹਿੰਦਾ ਬੱਚਾ ਹੈ ਮੈਂ ਦਾਤ ਮੰਗਦਾ ਕਹਿੰਦਾ ਵੀ ਚਾਹੇ ਉਹਦੀ ਉਮਰ ਕਹਿੰਦਾ ਦੀਪ ਸਿੰਘ ਨਾਲੋਂ ਆਪਣਾ 5-7 ਸਾਲ ਘੱਟੇ ਹੋਵੇ ਪਰ ਉਹਦੀ ਸੋਚ ਦਾ ਮਿਆਰ ਹੈ ਨਾ ਵੀ ਉਹ ਉਹਦੇ ਵਰਗਾ ਹੋਵੇ ਮਤਲਬ ਕਿ ਹੁਣ ਇੱਕ ਤਰੀਕੇ ਨਾਲ ਜਾਗ ਤਾਂ ਬਾਈ ਲਾ ਗਿਆ ਸਭ ਨੂੰ ਇਹ ਹੁਣ ਆਪਣਾ ਫਰਜ਼ ਬਣਦਾ ਵੀ ਉਹਦੇ ਫਲਸਫਿਆਂ 'ਤੇ ਉਹਦੀ ਆਈਡੀਓਲੋਜੀ 'ਤੇ ਚੱਲਣ ਦਾ ਜੇ ਵੀਰ ਦੀ ਗੱਲ ਕਰੀਏ ਬੜਾ ਬਿਵਾਕ ਬੋਲਣ ਵਾਲੇ ਸੀ ਕਿਸਾਨੀ ਅੰਦੋਲਨ ਦੇ ਵਿੱਚ ਵੀ ਵੀਰੇ ਦੇ ਅੱਗੇ ਕਾਫੀ ਅਗੇਂਸਟ ਲੋਕ ਜਿਹੜੇ ਨੇ ਖੜੇ ਹੋਏ ਨੇ ਪਰ ਕਿਤੇ ਨਾ ਕਿਤੇ ਜਿਹੜੇ ਪ੍ਰੂਫ ਨਿਕਲੇ ਨੇ ਉਹਦੇ ਵਿੱਚ ਇਹ ਵੀ ਆਇਆ ਸੀਗਾ ਵੀ ਵੀਰ ਦੀ ਜਿਹੜੀ ਜੀਪੀਐਸ ਐਵਰੀ ਟਾਈਮ ਆਨ ਰਹਿੰਦੀ ਸੀਗੀ ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਸਰਕਾਰ ਨੇ ਜਿਹੜਾ ਗਲਗੁੱਠਾ ਦਿੱਤਾ ਗਿਆ ਹੈ ਬਿਲਕੁਲ ਜੀ ਹੁਣ ਇਹ ਤਾਂ ਹੁਣ ਜਾਣ ਕੇ ਹੁਣ ਇਨਵੈਸਟੀਗੇਸ਼ਨ ਹੋਊਗੀ ਸਾਨੂੰ ਕੋਈ ਬਾਹਲੀ ਆਸ ਨਹੀਂ ਹੈਗੀ ਇਨਵੈਸਟੀਗੇਸ਼ਨ ਤੋਂ ਕਿਉਂਕਿ ਇਨਸਾਫ ਤਾਂ ਸਾਨੂੰ ਅੱਜ ਤੱਕ 84 ਵਾਲਾ ਨਹੀਂ ਮਿਲਿਆ ਜਿਹੜਾ ਸਿੱਖ ਜੈਨੋਸਾਈਡ ਹੁਣ ਤੱਕ ਹੋਇਆ ਉਹਦਾ ਕੋਈ ਇਨਸਾਫ ਨਹੀਂ ਮਿਲਿਆ ਹੈਗਾ ਤਾਂ ਹੁਣ ਦੀਪ ਵੀਰ ਵਾਲੇ ਵੀ ਇਹਨਾਂ ਨਹੀਂ ਕਰਦਾ ਹੁਣ ਜਿਹੜੀ ਉਹ ਬੋਤਲ ਰੱਖੀ ਗਈ ਆ ਬਾਈ ਤਾਂ ਚਾਹ ਵੀ ਨਹੀਂ ਪੀਂਦੇ ਸੀ ਨਸ਼ਾ ਤਾਂ ਬਹੁਤ ਦੂਰ ਰਹਿ ਗਿਆ ਇਹ ਜਿਹੜੀ ਹੁਣ ਰਿਪੋਰਟ ਆ ਗਈ ਉਹ 'ਚ ਵੀ ਦਿਖਾ ਦੇਣਗੇ ਵੀ ਹਾਂ ਭਾਈ ਨਸ਼ਾ ਕੀਤਾ ਹੋਇਆ ਸੀ ਅਤੇ ਇਹ ਤਾਂ ਹੁਣ ਇੱਕ ਪਲੈਨ ਬਣਾ ਕੇ ਤਰੀਕੇ ਨਾਲ ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ ਅਤੇ ਵੀ ਇਹ ਕੋਈ ਐਕਸੀਡੈਂਟ ਨਹੀਂ ਹੈਗਾ ਰੂਪ ਐਕਸੀਡੈਂਟ ਦਾ ਦਿੱਤੇ ਇਹਨਾਂ ਨੂੰ
जी थोड़े को सवाल होगा पिंडर वाले संतों की फोटो वाली जी शर्ट पाई है 37 साल की उम्र से जब पिंडर वाले संत शहीद हुए थे दीप वीर की जो गल कर लिए 37 साल उम्र से किमें देखते हो। देखो जी जो संत पिंडर वाले की सोच से उन्होंने अगे लैके बाई चलिया और एक यह जहा योधा से जो भारतीय स्टेट के अखा चखा पा के गल करने वाला योधा सीगा उहदी सोच नू दबाउण वास्ते जो भारतीय स्टेट ने उन्हां दा एक्सीडेंट का प्लान बना के कतल किया गया असी तो यही कहांगे उन्हां दा कतल होया उन्हां दा कोई एक्सीडेंट नहीं होया। अच्छा की इंसाफ दी उम्मीद रखते हो गवर्नमेंट तो? देखो जी जो पहले नहीं दिता हुण सानू इन्हां ने की देना जो कितें दिता साडे सिंह कदों दे पूरा कट के फिर अंदर ही बैठे है ये सरकारां तो सानू कोई मैद नहीं है साडे आप दे जथेदारां तों आपदे दीप जी वीर वर्गे जिहड़े जथेदार वधिया सीगे उह गवर्नमेंट दी अखां च रड़कदे सी पहले पिंडर वाले संत रड़के हुण इतिहास सीगी इह वी रड़क गए हुण कोई योधा उठूगा सानू तां उहनां दे माण आ ते माण साहब ते साडू माण आ वी इह सानू साफ दे दिण पर गवर्नमेंट दे उत्ते सानू एक मिंट दा भरोसा भी है नहीं। हुण भैण जी तुसीं दीप दी गल करदे हो ना हुण दीप तां हुण कौम च किहो जिहा बंदा सी जिहड़ा स्टेट दीआं अखां चखां पा के गल करदा सी जुरत नाल गल करदा सी लोक तां दब घुट के गल करदे हुण जदों असीं पढ़दे रहे हां दसवीं तक असीं नहीं कदे नाम सुणिया कोई ना जे कहिंदा पिंडां नूं बई नाम ना लो आ होजू फोटो ना लाओ आ होजू है ना डराउंदे रहे हां धमकाउंदे रहे हां इह इक बंदा आया सी कौम कोल जुरत वाला जिहड़ा कहिंदा सी मैं गल करदा कहिंदा कौम दी पंथ दी गल करदा इह सभ नूं चुभदा सी जिहड़े इहनूं गद्दार दसदे सी कुदरत कहिंदे इंसाफ आपे कर जांदी आ इह तां कौमी योधा शहीद हो गया अज ये तो अमर हो गया रहिंदी दुनिया तक इहदा नौं रहूगा जिन्ना प्यार इहनूं मिलिया मैनूं नहीं लगता किसी नूं मिलना तो जिहड़े जिहड़े इहनूं गद्दार कहिंदे सी तुसीं उहनां दी जमानत जब्त हुंदे आं देखियो ठीक है उहनां नूं तां किसी ने बेरां बट्टे नहीं पुछणा हैगा कुदरत है कुदरत आप दस दिंदी है। हुण जिहड़ी गल करदे हो वी दीप दा असैसिनेट कराया गया कोई शक नहीं जिहड़ा स्टेट दे अखां च अखां पाऊगा उहनूं मार दित्ता जाणा दीप भाई नूं हुण मारता दो साल होर कढ लैंदा हुण आही कुछ सी दो कढ लैंदा चार कढ लैंदा साडी कौम जिउंदे बंदे नूं नहीं पछाणदी असीं तां बाद चों कदर पाउने आ हुण अज्ज आपां इत्थे गल कर लैणे वोटां पै के हटियां ने तुसीं इलाके दे आपदे जिहड़े वी आ बाई जिन्ने इकट्ठ होए हल्के च आए हुए ने तुहाडे हल्के च दो चार कैंडीडेट हुंदे जिहड़े MLA दी रेस लड़दे ने तुसीं किसे नूं जे कह देणा वी बाई तूं गलत है ते तुहानूं फोन ते धमकियां दिंदा वी तेरे ते परचा करा दांगे तैनूं 20 साल नहीं बाहर आउण दिंदे तेरा आह करा दांगे उह करा दांगे सानूं तां जिहड़े MLA ने गुंडे ने इह नहीं जिणदे हुण MLA दी रेस किड्डी रेस हुंदी आ दीप तां रेस तो बहुत उच्ची गल करता सी उह तां पंथ दी गल करता सी उह तां चुभना ही सी ना एजेंसियां नूं। साडे नाल माता जी मौजूद होणगे हाथ दे विच पिंडर वाले संत ते दीप वीर दी जिहड़ी फोटो फड़ी है माता जी प्रचार कीता सी वीर ने लास्ट टाइम अमरगढ़ दे विच जाके इक हाथ दे विच झाड़ू सी इक हाथ दे विच कृपान सी ते उस तो थोड़े दिनां बाद ही जिहड़ा एक्सीडेंट हो गया किवें मानदे हो वी की इह सरकार वल्लों कराया गया आ? सरकारी दोषी ने मतलब तुर तुई लागे साडियां तां साडे दुश्मन सरकारां ने पहलां तां साडी लड़ाई देख लै मुसलमानां नाल होई पाकिस्तान हो गया फिर साडी गोरियां नाल भी रही है अंग्रेज़ भी इत्थे राज कर गए ने हुण साडी हिंदुआं नाल है ये जड़ी दिल्ली है ना असी कहने भी दिल्ली है तेरे कम निकम्मे फिर कहेंगे खाड़कू जम्मे सिख ना किसी जात पात का विरोधी नहीं ना किसी धर्म का सिख जुल्म नाल विरोध करता विरोध नाल डट के खड़ता हो सिख हुण दीप सिद्धू की सोच है जी वो सारी जुल्म नाल टक्कर आउंदी कोई जात पात का धर्म का वितकरा नहीं थी उन्होंने आने वाली पीढ़ियां एक काफ़ी वीरा सेध देने वाला शायद बहुत ही जड़े नौजवान घाटा पे हूँ देखो कोई उठूगा नवा सुरमा यह जो सुरमे बार बार नहीं जमते जिहड़ा उन्हें जाने तो बाद प्यार मिले किसी की जिंदगी ना इतों पहले आया ना आया होगा आया किसी की जिंदगी कोई साढ़े सिखा जो कोई कही भी साढ़े वर्दी पाई वर्दी पा के किस तो यह कम नहीं होया जी सिखा की वर्दी है ना वर्दी पा के यह कम नहीं होया है वह कितों राज दुबारा छड़ के कितों आया देश की सेवा खातर पर जे ज्यों इन्ना कट्ठ हों अज हालत नहीं होनी थी ज्यों के लोग गदार का सर्टिफिकेट देंगे ने ना मरण तो बाद फिर तुम ला लो फिर वर्षियां मनते हैं फिर शहीदियां मनते हैं ज्यों साड़ी बदकिस्मती यही है लोगों की ज्यों कदर नहीं हैगी बंदे की भी यह समा जोड़ा कम वो ना करे ना तो खिंच लिया के समा वो उस टाइम का गवाह कुदरत उन्होंने साथ देगी यह दुधो पानी छाने जाऊगा समय ने आपद कुदरत ने ना लपेट लेना दोषी छड़ना नहीं है वो कहता कहें ग्रंथ जो हानि हो धर्म की जोत पैदा होंगी वो बर्म बचो बर्म की कहता धर्म बिना नहीं चलनी अज तो सरकार रल के ही लथ नथ पावे इन्हों गदारा जी चौंकड़ी दुष्टा दी ना ये इन्होंने रल के नथ पानी पेगी गल करें चढ़ते सूरज डुबे आया पंजाब दसो कौन नहीं रोया कि अख च पानी नहीं आया कई नौजवान भी कहें कोई बोल चल भी नहीं तो वह भी घरें बैठे रोए ने कौन नहीं रोया उन्होंने मैं तो कोई यही जरूर देखी नहीं भी जिन हर करवा होखा नम हो रही कोई नहीं बचा रोए बना भी यह जहा सच्चा सुचा प्यार किसी मिलना ही नहीं है पता नहीं वह यह जहाँ की कुछ दुनिया नाल
ਉਹਦਾ ਕਿੱਡਾ ਕੁ ਪਿਆਰ ਸੀ ਉਹ ਦੇਖ ਲਾ ਅੰਦੋਲਨ ਦਾ ਉਹੀ ਮੁਖੀ ਸੀ ਜਿਹੜਾ ਦਿੱਲੀ ਸੀ ਆਪਣਾ ਸੰਘਰਸ਼ ਚੱਲਿਆ ਉਹ ਮੁਖੀ ਤੇ ਉਹ ਮੂਹਰੇ ਚੱਲਿਆ ਸੀ ਆਹ ਜਿਹੜੇ ਸਾਡੇ ਜੱਟ ਕਿਸਾਨ ਆਗੂ ਬੈਠੇ ਤੇ ਇਹ ਸਾਰੇ ਕਾਮਰੇਡ ਨੇ ਇਹ ਉਹਨਾਂ ਦੀ ਵੀ ਅੱਖ 'ਚ ਇਹ ਰੜਕਦਾ ਸੀ ਉੱਥੇ ਸੱਚ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ ਸੱਚ ਸੂਰਜ ਨਾ ਇਹਨੂੰ ਕੋਈ ਬਰਦਾਸ਼ਤ ਨਹੀਂ ਕਰਦਾ ਸੱਚ ਤਪਦਾ ਉਹ ਕਹੇ ਨਹੀਂ ਵੀ ਸੱਚ ਬਰਾਬਰ ਤਪ ਨਹੀਂ ਝੂਠ ਬਰਾਬਰ ਪਾਪ ਜਾਕੇ ਹਿਰਦੇ ਸੱਚ ਹੈ ਤਾਂ ਕੇ ਹਿਰਦੇ ਆਪ ਸੱਚ ਛੁਪਦਾ ਸੱਚ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ ਸਾਡੇ ਨਾਲ ਅੱਗੇ ਹੋਰ ਵੀਰ ਹੋਣਗੇ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਕਾਫੀ ਵੀਰੇ ਉਹਨਾਂ ਦਾ ਨਾਮ ਰਿਹਾ ਸਾਡੇ ਨਾਲ ਵੀਰ ਹੋਣਗੇ ਕਿੱਥੋਂ ਆਏ ਹੋ ਵੀਰ ਅਸੀਂ ਮੋਹਾਲੀ ਤੋਂ ਆਏ ਹਾਂ ਜੀ ਪਿੰਡ ਸੋਹਾਣਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੇ ਅੱਗੇ ਅਸੀਂ ਵੀ ਇੱਕ ਸਾਲ ਤੋਂ ਲਗਭਗ ਧਰਨੇ 'ਚ ਰਹੇ ਹਾਂ ਉੱਥੇ ਸਰਬ ਸਾਂਝਾ ਕਿਸਾਨ ਮੋਰਚਾ ਦੇ ਨਾਮ ਤੋਂ ਧਰਨਾ ਸੀਗਾ ਅਸੀਂ ਦਿੱਲੀ ਗਏ ਜਾਂਦੇ ਰਹੇ ਹਾਂ 3-4 ਮਹੀਨੇ ਦਾ ਮੈਂ ਲਗਾਤਾਰ ਮੈਂ ਵੀ ਸ਼ੁਰੂਆਤ 'ਚ ਦਿੱਲੀ ਰਿਹਾ ਸੀਗਾ ਉੱਥੇ ਵੀਰੇ ਨਾਲ ਅਕਸਰ ਕਦੇ ਮੁਲਾਕਾਤ ਹੋਈ ਇੱਕ ਵਾਰ ਮੁਲਾਕਾਤ ਹੋਈ ਸੀਗੀ ਅਸੀਂ ਉੱਥੇ ਲੰਗਰ ਲਾਇਆ ਹੋਇਆ ਸੀਗਾ ਉੱਥੇ ਆਏ ਸੀਗੇ ਵੀਰੇ ਇੱਕ ਵਾਰ ਬਹੁਤ ਹੀ ਇੱਕ ਸੁਲਝੀ ਹੋਈ ਸ਼ਖਸੀਅਤ ਸੀ ਜੇ ਆਪਾਂ ਕਹੀਏ ਕਿ ਬਹੁਤ ਜ਼ਿਆਦਾ ਸੁਲਝੀ ਹੋਈ ਸ਼ਖਸੀਅਤ ਸੀ ਅਤੇ ਮਾਣ ਹੈ ਸਾਨੂੰ ਅੱਜ ਆਪਣੇ ਵੀਰ 'ਤੇ ਬਟ ਇੱਕ ਪਾਸੇ ਦਿਲ ਦੁਖਦਾ ਬਹੁਤ ਦੇਖ ਕੇ ਜਿਵੇਂ ਆਪਾਂ ਹੁਣ ਪਿੱਛੇ ਜੇ ਵੋਟਾਂ ਦੇਖ ਕੇ ਹਟੇ ਹਾਂ ਇਹ ਸਾਰਾ ਕੁਛ ਲੋਕਾਂ ਨੂੰ ਨਾ ਔਨ ਦਾ ਸਪੋਟ ਹੀ ਯਾਦ ਰਹਿੰਦਾ ਗਾ ਸਾਡੇ ਪੰਜਾਬੀਆਂ ਨੂੰ ਤਾਂ ਖਾਸ ਕਰਕੇ ਮਤਲਬ ਕਿ ਜਦੋਂ ਲੋੜ ਸੀਗੀ ਉਸ ਨਾਲ ਖੜਨ ਦੀ ਉਦੋਂ ਆਪਾਂ ਆਪਣੇ ਹੀ ਲੋਕਾਂ ਨੇ ਆਪਣੇ ਹੀ ਵਿੱਚ ਤੋਂ ਜਿਹੜੇ ਕੁਛ ਗੱਦਾਰ ਸੀਗੇ ਸਾਡੇ ਉਹਨਾਂ ਨੇ ਉਹਦਾ ਬਾਈਕਾਟ ਕੀਤਾ ਉਹਨੂੰ ਗੱਦਾਰ ਆਖਿਆ ਗੱਦਾਰ ਉਹ ਨਹੀਂ ਸੀ ਗੱਦਾਰ ਉਹ ਸੀ ਜਿਹੜੇ ਕਹਿ ਰਹੇ ਸੀ ਉਸਨੂੰ ਅਤੇ ਅੱਜ ਮੈਂ ਆਪ ਕਹਾਂਗਾ ਵੀ ਜਿਹੜਿਆਂ ਨੇ ਅੱਜ ਇਹ ਬਣਾ ਕੇ ਇੱਕ ਅਸੀਂ ਕਹਿੰਦੇ ਰਹੇ ਹਾਂ ਕਿ ਉਸ ਦੌਰਾਨ ਕਿ ਜਿਹੜਾ ਕਿਸਾਨੀ ਇੱਕ ਸਾਡੀ ਇੱਕ ਸਾਖ ਬਣੀ ਸੀ ਵੀ ਅਸੀਂ ਉਹਦੇ ਨਾਲ ਜੁੜੇ ਰਹਾਂਗੇ ਪਰ ਇਹਨਾਂ ਨੇ ਸਾਡੇ ਨੇਤਾਵਾਂ ਨੇ ਸਾਨੂੰ ਸ਼ੁਰੂ ਤੋਂ ਜਿਹਦਾ ਡਰ ਸੀਗਾ ਉਹ ਸਾਨੂੰ ਅੱਜ ਮਿੱਟੀ 'ਚ ਰੋਲਤਾ ਇਹਨਾਂ ਦੀਆਂ ਜਮਾਨਤਾਂ ਵੀ ਜ਼ਬਤ ਹੋਣੀਆਂ ਨੇ ਜਿਨ੍ਹਾਂ ਨੇ ਇਹ ਕੰਮ ਕਰਵਾਇਆ ਗਾ ਹੁਣ ਅੱਧ ਵਿੱਚ ਅੱਧੇ ਲਟਕਾਇਆ ਸਾਨੂੰ ਪਰ ਦੀਪ ਵੀਰ ਇੱਕ ਚਾਹੁੰਦਾ ਸੀਗਾ ਨਾ ਜੋ ਕਿ ਇੱਕ ਪੰਜਾਬ ਜਿਹੜਾ ਇਹ ਸਾਡਾ ਪੰਜਾਬ ਕਦੇ ਪਹਿਲਾਂ ਹੁੰਦਾ ਸੀ ਉਹਨੂੰ ਨਵੇਂ ਸਿਰੇ 'ਤੇ ਸਿਰਜਿਆ ਜਾਵੇ ਤੁਹਾਨੂੰ ਕੀ ਲੱਗਦਾ ਨੌਜਵਾਨ ਨੇ ਜਿਹੜੇ ਹੈ ਨਾ ਵੀਰਾਂ ਦੀ ਦਿੱਤੀ ਸਿਹਤ 'ਤੇ ਚੱਲ ਪਾਉਣਗੇ ਵੀਰੇ ਨੇ ਬੜਾ ਇੱਕ ਪ੍ਰਚਾਰ ਕੀਤਾ ਸੀ ਹੱਥ ਦੇ ਵਿੱਚ ਝਾੜੂ ਅਤੇ ਕਿਰਪਾਨ ਫੜ ਕੇ ਕਿ ਉਹ ਸਿਹਤ 'ਤੇ ਜਿਹੜੇ ਨੌਜਵਾਨ ਨੇ ਸਾਡੇ ਸਾਹਮਣੇ ਪਾਉਣਗੇ ਪੰਜਾਬ ਨੂੰ ਦੇਖੋ ਜੀ ਮੈਂ ਆਪਣੇ ਦਿਲ ਦੀ ਗੱਲ ਕਹਾਂ ਜੋ ਅਸੀਂ ਹਾਲਾਤ ਦੇਖ ਚੁੱਕੇ ਹਾਂ ਨਾ ਪਿਛਲੇ ਇੱਕ ਸਾਲ 'ਚ ਇੱਕ ਸਾਲ ਅਸੀਂ ਪੂਰਾ ਕਿਸਾਨ ਅੰਦੋਲਨ 'ਚ ਜੂਝਦੇ ਰਹੇ ਹਾਂ ਬਹੁਤ ਦੁਨੀਆ ਨੂੰ ਮਿਲੇ ਹਾਂ ਜੀ ਅਲੱਗ ਅਲੱਗ ਸਟੇਟਾਂ 'ਚ ਜਾਂਦੇ ਰਹੇ ਹਾਂ ਅਸੀਂ ਕੋਈ ਹਰਿਆਣੇ ਦਾ ਕੋਈ ਸ਼ਹਿਰ ਨਹੀਂ ਦੱਸਿਆ ਯੂਪੀ ਨਹੀਂ ਛੱਡਿਆ ਅਸੀਂ ਆਪ ਜਾਂਦੇ ਰਹੇ ਹਾਂ ਸਵੇਰੇ ਨਿਕਲਦੇ ਸੀ ਰਾਤੀ ਪਤਾ ਨਹੀਂ ਕਿਹੜਾ ਟਾਈਮ ਹੁੰਦਾ ਸੀ ਬਣਨ ਦਾ ਪਰ ਅਸੀਂ ਕਹੀਏ ਕਿ ਸਾਡੇ ਪੰਜਾਬੀਆਂ ਦੀ ਗੈਰਤ ਅੱਜ ਮਰੀ ਹੋਈ ਹੈ ਜੀ ਇਹ ਅੱਜ ਦੇ ਦਿਨ ਤੁਹਾਨੂੰ ਇਕੱਠ ਦਿਖ ਰਿਹਾ ਹੈਗਾ ਦੁਬਾਰੇ ਤੁਸੀਂ ਅੱਜ ਤੋਂ ਮਹੀਨੇ ਬਾਅਦ ਕਹਿ ਦਿਓ ਉਹਨਾਂ ਨੂੰ ਕਿਸੇ ਇਕੱਠ ਹੋਣਾ ਕਿਤੇ ਜਗ੍ਹਾ 'ਤੇ ਇੱਦਾਂ ਦੇ ਉਹਦੇ 'ਤੇ ਕਿਸੇ ਨੇ ਨਹੀਂ ਆਉਣਾ ਜੀ ਅੱਜ ਕਹਿ ਦਿਓ ਵੀ ਕੱਲ੍ਹ ਨੂੰ ਵੋਟਾਂ ਪੈਣੀਆਂ ਗੀਆਂ ਸਾਰਿਆਂ ਨੇ ਆਪਣੀਆਂ ਪਾਰਟੀਆਂ ਜਾ ਕੇ ਫੜ ਲੈਣੀਆਂ ਕਿਸੇ ਨੇ ਨਹੀਂ ਖੜਨਾ ਹੈਗਾ ਦੀਪ ਸਿੱਧੂ ਦੇ ਨਾਮ 'ਤੇ ਅੱਜ ਹੈਗਾ ਅੱਜ ਭੋਗ ਹੈ ਨਾ ਅੱਜ ਇਕੱਠ ਦਿਖ ਰਿਹਾ ਤੁਹਾਨੂੰ ਇਹ ਮੇਰੇ ਦਿਲ ਦਾ ਦੁੱਖ ਦਰਦ ਹੈਗਾ ਕਿ ਜਿਹੜਾ ਮੈਨੂੰ ਚੁਭਦਾ ਹੈਗਾ ਕਿ ਜਦੋਂ ਵੋਟਾਂ ਦਾ ਆਉਂਦਾ ਨਾ ਟਾਈਮ ਸਭ ਆਪਣੀਆਂ ਪਾਰਟੀਆਂ ਨਾਲ ਇਹ ਮੇਰੀ ਪਾਰਟੀ ਆ ਮੇਰੀ ਪਾਰਟੀ ਆ ਸਾਡੇ ਪੁਰਖਿਆਂ ਦੀ ਪਾਰਟੀ ਉਹ ਕਿਸੇ ਨੂੰ ਨਹੀਂ ਯਾਦ ਰਹਿਣਾ ਇਹ ਸਿਰਫ ਅੱਜ ਲੋਕ ਇੱਕ ਦਿਖਾਵਾ ਦੇਖਣ ਆਏ ਕਿ ਦੇਖੋ ਯਾਰ ਇਕੱਠ ਹੋਇਆ ਗਾ ਅਸੀਂ ਚੱਲਦੇ ਹਾਂ ਪਰ ਜੇ ਪੰਜਾਬੀ ਉਹ ਤੁਹਾਡਾ ਜ਼ਮੀਰ ਜਾਗਦਾ ਹੈ ਨਾ ਤਾਂ ਇਹ ਵੀਰ ਜੋ ਚਾਹੁੰਦਾ ਸੀਗਾ ਉਹਦੀ ਸੋਚ 'ਤੇ ਖੜ੍ਹੇ ਰਹੋ ਪਹਿਰਾ ਦਿਓ ਤਾਂ ਉਹਨੂੰ ਸੱਚੀ ਸ਼ਰਧਾਂਜਲੀ ਦਿਉਂਗੇ ਇੱਦਾਂ ਤਾਂ ਤੁਸੀਂ ਆ ਗਏ ਚਲੇ ਗਏ ਦੁਨੀਆ ਆ ਰਹੀ ਹੈ ਦੁਨੀਆ ਜਾ ਰਹੀ ਹੈ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਮੈਂ ਕਹਾਂਗਾ ਜੇ ਤੁਸੀਂ ਉਹਨੂੰ ਦਿਲ ਤੋਂ ਪਿਆਰ ਕਰਦੇ ਸੀ ਜੇ ਉਹਨੂੰ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ ਤਾਂ ਆਉਣ ਵਾਲੇ ਟਾਈਮ ਵਿੱਚ ਵੀ ਇੱਦਾਂ ਹੀ ਡਟੇ ਰਹੋ ਇੱਦਾਂ ਇਕੱਠੇ ਹੋ ਕੇ ਖੜ੍ਹੇ ਰਹੋ ਵੀਰੋ ਬਹੁਤ ਧੰਨਵਾਦ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਐਕਸਕਲੂਸਿਵ ਤਸਵੀਰਾਂ ਨੇ ਸ਼ਬਦ ਚੈਨਲ 'ਤੇ ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ ਹੈ ਨੌਜਵਾਨਾਂ ਬੀਬੀਆਂ ਦਾ ਬਜ਼ੁਰਗਾਂ ਦਾ ਦੀਪ ਸਿੱਧੂ ਦੇ ਜਿਹੜਾ ਭੋਗ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਰੱਖਿਆ ਗਿਆ ਸੀ ਸੋ ਭਾਰੀ ਇਕੱਠ ਆ ਸੋ ਉਮੀਦ ਕਰਦੇ ਹਾਂ ਵੀ ਜਿਹੜੇ ਨੌਜਵਾਨ ਨੇ ਵੀਰੇ ਦੀ ਦਿੱਤੀ ਸਿਹਤ 'ਤੇ ਚੱਲ ਪਾਉਣਗੇ ਇਸੇ ਤਰ੍ਹਾਂ ਦੇ ਲਈ ਜੁੜੇ ਰਹੋ ਸ਼ਬਦ ਚੈਨਲ ਦੇ ਨਾਲ ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ ਧੰਨਵਾਦ